ਛੱਲਾਂ ਬਹੁਤ ਉੱਚੀਆਂ ਆ ਰਹੀਆਂ ਜੀ। ਉਹ ਬੱਚੇ ਡਰੇ ਹੋਏ ਆ, ਸੋ ਉਹ ਕਹਿ ਰਹੇ ਵੀ ਜੇ ਕਿਤੇ ਆਪਾਂ ਹੌਲੀ ਕਰ ਲਈਏ। ਥੈਂਕ ਯੂ ਸੋ ਮੱਚ, ਇਟ ਵਾਸ ਰੀਅਲੀ ਗੁੱਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਵੇਂ ਦਿਨ ਨਵੀਂ ਸਵੇਰ ਤੁਹਾਡਾ ਸਵਾਗਤ ਆ। ਅੱਜ ਆਪਾਂ ਜਾ ਰਹੇ ਹਾਂ ਵਾਪਸ ਔਕਲੈਂਡ ਵੱਲ ਨੂੰ, ਅਤੇ ਘੁੰਮਦੇ ਘੁੰਮਾਉਂਦੇ ਇੱਥੇ ਟੋਪੋ ਦੇ ਵਿੱਚ ਪਹਿਲਾਂ ਪੂਰਾ ਦਿਨ ਲਾਉਣਾ, ਆਪਾਂ ਅਲੱਗ ਅਲੱਗ ਥਾਵਾਂ 'ਤੇ ਜਾਵਾਂਗੇ ਅਤੇ ਫਿਰ ਸ਼ਾਮ ਨੂੰ ਅਸੀਂ ਔਕਲੈਂਡ ਵਾਪਸ ਜਾਵਾਂਗੇ ਅਤੇ ਫਿਰ ਕੱਲ੍ਹ ਨੂੰ ਆਪਾਂ ਆਪਣੇ ਕਿਸੇ ਰਿਲੇਟਿਵ ਦੇ ਘਰ ਵੀ ਜਾਣਾ ਹੈਮਿਲਟਨ। ਸੋ ਅੱਜ ਜਿਹੜੀ ਵੀ ਥਾਵਾਂ 'ਤੇ ਜਾਵਾਂਗੇ, ਹਲੇ ਭਾਅ ਜੀ ਕੋਲ ਆਇਟਨਰੀ, ਮੈਨੂੰ ਉਸ ਲੋਕੇਸ਼ਨ ਦਾ ਹਲੇ ਪਤਾ ਨਹੀਂ ਆ, ਬਟ ਉੱਥੇ ਜਾ ਕੇ ਜਦੋਂ ਵੀ ਆਪਾਂ ਪਹੁੰਚਾਂਗੇ ਤਾਂ ਓਬੀਅਸਲੀ ਵੀਡੀਓ ਤਾਂ ਬਣਾਉਣੀ ਆ, ਤੁਹਾਨੂੰ ਦਿਖਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਆ ਗਏ ਜੀ ਆਪਾਂ ਲੇਕ ਫਨ ਕਰਨ, ਅਤੇ ਇੱਥੇ ਆਪਾਂ ਇੱਕ ਬੋਟ ਰੈਂਟ 'ਤੇ ਲਈ ਆ ਜਿਹੜੀ ਆਪਾਂ ਨੂੰ 6 ਜਣਿਆਂ ਲਈ ਮਿਲ ਗਈ ਅਤੇ ਨਾਲ ਕੈਪਟਨ ਵੀ ਆ, ਅਤੇ ਉਹ 2-3 ਆਪਸ਼ਨਾਂ ਸੀਗੀਆਂ ਅਤੇ ਸਾਨੂੰ ਉਹ ਕੈਪਟਨ ਵਾਲੀ ਜ਼ਿਆਦਾ ਕਨਵੀਨੀਅੰਟ ਲੱਗੀ ਕਿਉਂਕਿ ਉਹਦੇ ਵਿੱਚ ਫਿਰ ਨਾਲ ਸਾਨੂੰ ਕੈਪਟਨ ਵੀ ਮਿਲਿਆ, ਉੱਦਾਂ ਵੈਸੇ ਅਸੀਂ ਇਹ ਤੋਂ ਫੜ ਸਕਦੇ ਹਾਂ ਚਲਾਉਣ ਲਈ। ਅਤੇ ਇਹ ਹੈਗੀ ਘੰਟੇ ਦੀ, 2 ਘੰਟਿਆਂ ਤੱਕ ਦੀ ਆਪਾਂ ਕਰ ਸਕਦੇ ਹੁੰਦੇ ਹਾਂ ਅਤੇ ਆਪਾਂ ਸਿਰਫ 1 ਘੰਟੇ ਦੀ ਹੀ ਲਈ ਆ ਅਤੇ ਉਹਦੇ ਵਿੱਚ ਦੇਖਦੇ ਹਾਂ ਪਹਿਲਾ ਐਕਸਪੀਰੀਅੰਸ ਹੋਊਗਾ ਇਹ ਵੀ। ਅਤੇ ਤੁਹਾਨੂੰ ਮੈਂ ਬੋਟ ਦਿਖਾਉਂਦਾ, ਆਹ ਵਾਲਾ ਬੋਟ ਆ ਜਿਹੜਾ ਰੈਂਟ ਕੀਤਾ, ਇਹਦਾ ਨਾਮ ਹੈਗਾ ਮਿਡਨਾਈਟ 2। ਹਾਂਜੀ ਹਾਂਜੀ, ਬੱਚੇ ਵੀ ਐਕਸਾਈਟਡ ਹੋਏ ਫਿਰਦੇ ਆ। ਅਤੇ ਆਹ ਵਾਲਾ ਬੋਟ ਆਪਣਾ ਜਿਹੜਾ ਰੈਂਟ ਕੀਤਾ, ਅਤੇ ਜਦੋਂ ਹਲੇ ਟਾਈਮ ਹਲੇ ਸਾਡੇ ਕੋਲ 1/2 ਘੰਟਾ ਪਿਆ। ਫਿਰ ਉਹ ਤੋਂ ਬਾਅਦ ਪਾਇਲਟ ਨੇ ਆ ਕੇ ਫਿਰ ਉਹਨੇ ਡਰਾਈਵ ਕਰਨੀ ਹੈਗੀ, ਹੈ ਨਾ। ਕਿੰਨਾ ਐਕਸਾਈਟਡ ਆ? ਓਕੇ, ਆ ਲਓ ਜੀ ਬੱਚੇ ਵੀ ਐਕਸਾਈਟਡ ਆ। ਅਤੇ 1/2 ਘੰਟੇ ਤੱਕ ਕੈਪਟਨ ਨੇ ਆ ਜਾਣਾ ਅਤੇ ਫਿਰ ਆਪਾਂ ਬੋਟ ਲੈ ਕੇ ਨਿਕਲਾਂਗੇ, ਤੁਹਾਨੂੰ ਅੰਦਰ ਦਾ ਟੂਰ ਕਰਾਵਾਂਗੇ। ਆ ਨੀਚੇ ਆਪਣਾ ਇਹ ਰਿਸੈਪਸ਼ਨ ਤੇ ਕੰਮ ਕਰ ਰਹੀ ਸੀ, ਬਾਅਦ ਚ ਟੂਰ ਕਰਨਾ ਹੈ ਅਗਲੇ, ਤੇ ਬੋਟ ਖੋਲਣ ਆਈ ਆ, ਅਸੀਂ ਬਾਅਦ ਚ ਕੈਪਟਨ ਨੇ ਆ ਜਾਣਾ ਛੇਤੀ, ਅਸੀਂ ਬਾਅਦ ਚ ਕਰਨਾ, ਚਲਦੇ ਤੁਹਾਨੂੰ ਦਿਖਾਉਂਦੇ ਆ। ਆਪਣਾ ਕੈਪਟਨ ਆ ਗਿਆ ਜੀ ਤੇ ਆਪਾਂ ਚੱਲਦੇ ਆ ਹੁਣ ਆਪਣੀ ਬੋਟ ਦੇ ਵਿੱਚ। ਹਾਂਜੀ ਹਾਂਜੀ, ਚਲੋ ਆ ਜਾਓ। ਤੇ ਆ ਸੀਗੀ ਆਪਣੀ ਬੋਟ ਤੇ ਚੱਲੀਏ ਆਪਾਂ, ਚਲੋ। ਕੈਪਟਨ ਅੰਦਰ ਹੈਗਾ। All right. So you're gonna come with me? Ready? Here we go. Easy. So yeah, just try and jump on that step. All right. Easy. Hello. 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 Just by the way. Ah, oh, here you go. Board. Hello. Now, what are we going to do today? Look at some water. Okay. Some houses. Yeah. Yeah. Trees. All right. Go anywhere else? We'll see it when we get more water. Yeah, more water, yeah. Oh, we'll start with the river. Look, that's a river. All right. That's the exit to this lake. So it's our first time experience, you know? And, yeah, so...
Oh, so you know it all? Yeah. Ah, hai andar. ਆ ਦੇਖੋ ਅੰਦਰ ਹੀ ਕਿਚਨ ਕੁਚਨ ਜੇ ਤੁਸੀਂ ਕੁਛ ਵੀ ਕੁਛ ਕਰਨਾ ਅਤੇ ਜੇ ਬੱਚਾ ਬੁੱਚੇ ਨਾਲ ਤਾਂ ਤੁਸੀਂ ਇੱਥੇ ਰੈਸਟ ਵਗੈਰਾ ਕਰ ਸਕਦੇ ਹੋ ਡਰਿੰਕਸ ਵਗੈਰਾ ਲਈ ਗਲਾਸ ਵੀ ਪਏ ਆ ਅਤੇ ਇੱਥੋਂ ਵਿਊ ਵੀ ਦਿਖਦਾ ਫਰੰਟ ਦਾ ਆਹ ਪੂਰਾ ਇੱਥੇ ਸਿਟਿੰਗ ਏਰੀਆ ਬਣਿਆ ਹੋਇਆ ਅਤੇ ਆਹ ਫਰਿੱਜ ਆ ਇੱਥੇ ਡਰਿੰਕਸ ਵਗੈਰਾ ਲਈ ਕੁਛ ਵੀ ਬਾਹਰ ਹੀ ਚੱਲਦੇ ਕੈਸੇ ਬੋਟ ਹੋ ਗਈ ਸਟਾਰਟ ਆਪਣੀ ਹੈ ਪਾਣੀ ਦੇਖੋ ਯਾਰ ਕਿੰਨਾ ਸਾਫ ਇੱਦਾਂ ਡਰ ਲੱਗਦਾ ਵਿੱਚ ਵੀ ਨਾ ਗਿਰ ਜੇ ਫੋਨ ਵਗੈਰਾ ਓਪਨ ਬੋਟ ਦਾ ਅਲੱਗ ਨਜ਼ਾਰਾ ਆਉਣਾ ਸੀ ਨਾ ਨਹੀਂ ਇਹ ਤਾਂ ਨਹੀਂ ਓਪਨ ਹੋਣੀ ਉਹ ਅੰਦਰ ਅੰਦਰ ਵਾਲਾ ਕੰਮ ਬੜਾ ਵਧੀਆ ਲੱਗਿਆ ਨਾ ਹਾਂ ਅੰਦਰ ਜੇ ਕਿਸੇ ਨੇ ਬੱਚੇ ਬੁੱਚੇ ਨੂੰ ਮਤਲਬ ਕੁਛ ਵੀ ਹੈ ਨਾ ਜੇ ਤੰਗ ਤੁੰਗ ਕਰ ਰਹੇ ਅੰਦਰ ਲਟਾ ਦਿਓ ਆਹ ਦੇਖੋ ਜੀ ਆਪਾਂ ਇੱਥੇ ਬੈਠਾਂਗੇ ਪਿੱਛੇ ਅਤੇ ਡੋਲੇ ਪੂਰੇ ਖਾ ਰਹੀ ਆ ਬੋਟ ਦੇਖਦਾ ਮੈਂ ਤੁਹਾਨੂੰ ਫਰੰਟ ਦਾ ਜੇ ਅਤੇ ਹੁਣ ਜਿਵੇਂ ਹੁਣ ਕੈਪਟਨ ਨਾਲ ਗੱਲ ਹੋਈ ਆ ਕੈਪਟਨ ਕਹਿੰਦਾ ਵੀ ਆਪਾਂ ਬੇ ਦੇ ਦੁਆਲੇ ਘੁੰਮਣਾ ਮਤਲਬ ਕਿ ਕਿਨਾਰਿਆਂ 'ਤੇ ਜਾਣਾ ਉੱਧਰ ਸਾਰੇ ਸਿਟੀ ਦੇ ਕਿਨਾਰੇ 'ਤੇ ਜਾ ਜਾ ਕੇ ਆਪਾਂ ਪਹਿਲਾਂ ਓਪਨ ਵਾਲੀ ਬੋਟ ਬੁੱਕ ਕਰਨ ਲੱਗੇ ਸੀ ਫਿਰ ਸੋਚਿਆ ਵੀ ਨਹੀਂ ਬੱਚਿਆਂ ਨਾਲ ਔਖਾ ਹੋਊਗਾ ਚਲੋ ਕੋਈ ਗੱਲ ਨੈਕਸਟ ਟਾਈਮ ਸਹੀ ਕੰਟਰੋਲ ਸਾਰੇ ਬੋਰਡ ਦੇ
ਥੋੜੀ ਸਪੀਡ ਅਪ ਕਰਤੀ ਆ ਤੇ ਦੇਖੋ ਫਿਰ ਪਿੱਛੇ ਆਪਾਂ ਜ਼ਿਆਦਾ ਦੂਰ ਨਹੀਂ ਸੀ ਜਾ ਸਕਦੇ ਵਿਦਾਊਟ ਪਾਇਲਟ। ਓਕੇ ਸਾਰੇ ਆਪਾਂ ਕਿਨਾਰਿਆਂ 'ਤੇ ਜਾਣਾ ਅਤੇ ਆਪਾਂ ਜੀ ਹੁਣ ਬੋਟ ਫੜ ਲਈ ਆ ਅਤੇ ਮੈਂ ਸੋਚਿਆ ਵੀ ਮੈਂ ਵੀ ਡਰਾਈਵ ਕਰਕੇ ਦੇਖਾਂ, ਕੈਪਟਨ ਸਾਹਿਬ ਨਾਲ ਗੱਲ ਹੋਈ ਸੀ ਅਤੇ ਦੇਖੋ ਆਪਾਂ ਸ਼ੋਰ ਤੋਂ ਨਾ ਥੋੜ੍ਹਾ ਜਿਹਾ ਇੰਨਾ ਕੁ ਹੀ ਡਿਸਟੈਂਸ ਮੇਨਟੇਨ ਕਰਕੇ ਰੱਖਣਾ ਵੀ ਜ਼ਿਆਦਾ ਨੇੜੇ ਨਹੀਂ ਜਾਣਾ, ਕਿਉਂਕਿ ਜ਼ਿਆਦਾ ਨੇੜੇ ਜਾ ਕੇ ਫਿਰ ਧਰਤੀ ਥੋੜ੍ਹਾ ਉੱਚੀ ਆ ਜਾਂਦੀ ਆ ਸ਼ੋਰ ਦੇ ਨੇੜੇ, ਅਤੇ ਇੰਨਾ ਕੁ ਹੀ ਡਿਸਟੈਂਸ ਮੇਨਟੇਨ ਕਰਕੇ ਰੱਖਿਆ ਆ ਮੈਂ ਆਪਾਂ। ਅਤੇ ਆਹ ਸਾਰੇ ਕੰਟਰੋਲ ਆ ਗਏ, ਆਹ ਸਟੇਅਰਿੰਗ ਵੀਲ ਆ ਗਿਆ ਤਾਂ ਛੱਲਾਂ ਬਹੁਤ ਉੱਚੀਆਂ ਆ ਰਹੀਆਂ ਜੀ। ਅਤੇ ਆਹ ਮੀਟਰ 'ਤੇ ਮੈਂ ਤੁਹਾਨੂੰ ਦਿਖਾਉਂਦਾ ਵੀ ਇੱਥੇ ਆਪਾਂ ਨੂੰ ਡੈਪਥ ਦਿਖਾ ਰਿਹਾ, ਆਹ ਹੈਗਾ 255 ਫੁੱਟ ਦਾ ਹੀ ਮਤਲਬ ਡੂੰਘਾਈ ਆ ਅਤੇ 15 ਡਿਗਰੀ ਟੈਂਪਰੇਚਰ ਹੈ ਬਾਹਰ। ਸੋ ਇਹ ਬਹੁਤ ਜ਼ਿਆਦਾ ਵੋਬਲੀ ਹੈ ਹੁਣ, ਤੁਸੀਂ ਵੇਵਸ ਦੇਖੋ ਬਹੁਤ ਜ਼ਿਆਦਾ ਵੋਬਲੀ ਹੋਈ ਪਈ ਆ। ਪਾਣੀ ਦੇਖੋ ਕਿੰਨਾ ਉੱਪਰ ਨੂੰ ਆਉਂਦਾ ਜਦੋਂ ਛੱਲ ਵੱਜਦੀ ਆ, ਨਾਲੇ ਛੋਟੀ ਜਿਹੀ ਬੋਟ ਆ ਤੁਸੀਂ ਜਿਵੇਂ ਦੇਖਿਆ ਹੀ ਆ, ਆਹ ਵੇਖੋ ਅੰਦਰ ਉਹ ਇਹਨੂੰ ਕਿਹਾ ਸੀਗਾ ਮੈਂ ਕਿਹਾ ਵੀ ਕਿਤੇ ਰੋਕ ਲਈ, ਇਹ ਕਹਿੰਦਾ ਵੀ ਆਪਣਾ ਅੱਗੇ ਆਹ ਜਦੋਂ ਸਮੁੰਦਰ ਦਾ ਹਿੱਸਾ ਆ ਗਿਆ ਥੋੜਾ ਜਿਹਾ ਵੀ ਜਦੋਂ ਇਹ ਨਿਕਲ ਗਿਆ ਨਾ ਉਹ ਸ਼ੋਰ ਦੇ ਨੇੜੇ ਪਹੁੰਚ ਗਏ ਉਦੋਂ ਕਹਿੰਦਾ ਮੈਂ ਹੌਲੀ ਕਰੂੰਗਾ,
ਕਹਿੰਦਾ ਇੱਥੇ ਨਹੀਂ ਆਪਾਂ ਖੜਾ ਨਹੀਂ ਸਕਾਂਗੇ ਜ਼ਿਆਦਾ ਟਾਇਰ ਕਿਉਂਕਿ ਵੇਵਸ ਜ਼ਿਆਦਾ ਨੇ, ਉਹਨੇ ਜ਼ਿਆਦਾ ਹਿੱਲਣਾ ਬੋਟ ਨੇ ਖੜੀ ਨੇ। ਹਾਂ ਇਹ ਇੱਧਰੋਂ ਆਹ ਹੁਣ ਮੋੜ ਰੱਖੀ ਇਹਨੇ, ਹੁਣ ਮੋੜ ਤੀ ਇੱਧਰ ਨੂੰ, ਤਾਂ ਹੁਣ ਇਹਨੇ ਇੱਥੇ ਅੱਗੇ ਜਾ ਕੇ ਹੌਲੀ ਕਰ ਦੇਣੀ ਆ। ਉਹ ਬੱਚੇ ਡਰੇ ਹੋਏ ਆ, ਉਹ ਕਹਿ ਰਹੇ ਵੀ ਜੇ ਕਿਤੇ ਆਪਾਂ ਹੌਲੀ ਕਰ ਲਈਏ, ਕਹਿੰਦਾ ਵੀ ਅੱਗੇ ਆਪਾਂ ਜਾ ਕੇ ਜਦੋਂ ਸ਼ੋਰ ਦੇ ਨੇੜੇ ਪਹੁੰਚ ਗਏ ਉੱਥੇ ਕਰਦੇ ਹਾਂ। Probably
$300,000. Oh, I would think that. But then 200 high hundreds might get you the motor, yeah, to the student. You get to equip the plane. Yeah, save on petrol. It's so expensive in here. Aussie's a bit cheap. Oh, yeah, no, diesel is very expensive. Ah, no, fuel. Fuel? Yeah. Yeah. Well, diesel was, this is a diesel boat. Okay. Very expensive now, $3 a litre. Yeah. A litre? You imagine you. Yeah. Yeah, there it's just only $2 a litre at the moment. What about? Diesel. No. In Aussie. Oh, in Aussie, yeah. It's just $2. Yeah. Up here, it's around the street. Yeah. You know, $2.98 or something. What's it? Chalo ji, apna chalne hum wapas te. Oh, udhar nu jana apa hun. ਟ੍ਰਿਪ ਹੋ ਗਿਆ ਜੀ ਆਪਣਾ ਬੋਟ ਵਾਲਾ ਪੂਰਾ ਅਤੇ ਆਪਾਂ ਹੁਣ ਚੱਲਦੇ ਹਾਂ ਬਾਹਰ ਨੂੰ ਆਹ ਲਓ ਜੀ ਜੈਕਟ ਅਤੇ ਆਹ ਲਓ ਫੜਿਓ ਵਧੀਆ ਸੀ ਫਨ ਆਪਾਂ ਹੁਣ ਬਾਏ ਕਹਿਣ ਲੱਗੇ ਆਪਣੇ ਬੋਟ ਨੂੰ ਅਤੇ ਕੈਪਟਨ ਨੇ ਕਰਤੀ ਪਾਰਕ ਐਂਕਰ ਨਾਲ ਬੰਨਤੀ ਆ ਤੇ ਆਪਾਂ ਚੱਲਦੇ ਹਾਂ ਹੁਣ ਬਾਹਰ ਨੂੰ ਹੋ ਗਿਆ ਜੀ ਟ੍ਰਿਪ ਆਪਣਾ ਖਤਮ ਵਾਪਸ ਆ ਗਏ ਉੱਥੇ ਸ਼ੋਰ 'ਤੇ ਜਿੱਥੋਂ ਚੜ੍ਹੇ ਸੀ Hey, pleasure. Thank you. Oh, watch it. Thank you. See you next time, probably. Pleasure to have you in town and on the boat. Sure, sure. Thanks, mate. Thanks, Captain. All righty. See ya. Bye. Bye. All right, thank you. Hey.
thank you so much. Aww. It was really good trip. Was it? Yeah, yeah. It was worth getting that boat. I was those other guys wondering about it before because I've seen them out in the little stabby craft. They just got pummeled with the waves. So you guys made a very good decision going with that one. Yeah, but did you have a good time? Yeah, it was good. Yeah. Even we got a chance to drive it. Oh, good. Yeah. Well, it was much nicer boat, that one. Yeah. Much less rockier. Yeah, definitely. Well, thank you so much, guys. See you next time. Yeah, good. Good to see you all. Thank you, you too. I'm going to thank you for your experience. Let's go ahead. ਆਹ ਹੈ ਜੀ ਆਪਣਾ ਜਿੱਥੇ ਆਏ ਹੋਏ ਆਪਾਂ ਇਹ ਟੋਪੂ ਇਹਦਾ ਸਿਗਨੇਚਰ ਨੇਮ ਰੱਖਿਆ ਹੋਇਆ ਇਹਨਾਂ ਨੇ ਜਿੱਥੇ ਸਾਰੇ ਲੋਕ ਫੋਟੋਆਂ ਕਰਾਉਂਦੇ ਆ ਅਤੇ ਆਪਾਂ ਵੀ ਕਰਾਉਣੀ ਆ ਇੱਥੇ ਅਤੇ ਇੱਥੇ ਹੀ ਆਪਾਂ ਜਾ ਕੇ ਆਏ ਹਾਂ ਅਤੇ ਆਏ ਆਪਾਂ ਇਸ ਸਾਈਡ ਤੋਂ ਆ